chief guest of today, Honorable So for the formal welcome of our chief guest, we have Anshwar. हमारे बीच हमारे एजुकेशन मिनिस्टर साहब श्री यूपी सोनी जी ने अपना समय निकाल कर बच्चों को आशीर्वाद देने यहाँ पहुँचे हैं। हम बहुत बहुत आभार प्रकट करते हैं। इस दे नाल ही मैं मंत्री साहब से ये ध्यान च लिया रहा कि 63rd नैशनल गेम्स आई है, ये साढ़े 30 स्टेटा तो पार्टीसपेट आए हैं। तकरीबन 1000 बच्चे जिन्हें लड़के तो लड़कियाँ अंडर 19 उन्होंने अलग अलग मुकाबलों भाग लिया, तो अज इसका आखिरी दिन है। इस सब के नाल ही मैं एक बार फिर मानजो श्री ओपी जी सोनी, मानजो सिक्ख्या मंत्री पंजाब ते जिला प्रशासन का इस समारोह के पहुंचन ते उन्होंने सहयोग लिए तह दिलो धन्यवाद करना। थैंक यू। नैशनल चल रहे हैं, स्कूल एकदम मैच खेलते खेलते रुकवाया गया। प्लेयर जो है वो एकदम रेपो चे, प्लेयर फॉर्म चे, एकदम एक्शन चे, एकदम रुकवाओ भी रुको, पहले तुम योग करो, पहले इंट्रोडक्शन करो सब सर। मैडम वो प्रेस ने सिखाया, मैंने गलती हो गई, मैंने गलती हो गई। मैंने तो जो स्टेज वालो हुक्म आया, हुक्म आया मैं दे उठे हूं। दसो स्टेज वालो एक सेकंड, स्टेज वालो शुरुआत जड़ी है ना, शुरुआत जड़ी है ना, वो प्रेस वाले नु वधिया कर दी। देखो ठीक तरीके ना कर दी, या कई बार मजबूरियां होती है, शायद उन्होंने ये पता होवे साडे जेड़े अफसर सभा ने साडे डिपार्टमेंट दे साड़ी एक बड़ी जरूरी मीटिंग आई कटी है सी एम साहब ना 3 बजे मैं उत्थे पहुंचना मीटिंग यूनियन जी तुम पता पिछे उत्थे घटना सी पटियाले सी एम साहब ने 27 तरीक बच्चे ने जो प्लेयर ने साडे भरा ने, सो साडा देश हैगा स्टेटा साडीआं देश हैगीआं ने। अज तुम जो मैच है हो रहा, मैं उन्हें दस रहे थे, मैं आया ही हाँ, उन्हें दस रहे कि यह जो सा नैशनल लैवल का इतने अंडर 19 हाकी का जोड़ा टूरनामेंट हो रहा है, साडे पंजाब लड़कियां भी जड़िया वो टॉपर रही ने, साडे लड़के भी हुण दिल्ली वर्सस पंजाब जोड़ा इंटरनेशनल लैवल गल कर रहे हैं। सो साडे लड़के भी जड़े ने टॉपर ने, अज का जोड़ा नैशनल जोड़ा टूरनामेंट अंडर 19 हाकी का हो रहा है। सो गल इस चीजा प्लेयर जो पंजाब चो अगे गए ने, जो इंटरनेशनल लैवल ते साडे खेड के आए ने, सो इन कोई गल नहीं, गल नहीं जो थोड़ा बहुत कोई हरियाणे नालों पंजाब का कोई डिफरेंस आ बच्चे जेड़े साडे ने, बच्चिया ने मन च बड़ी भावना है खेडां प्रति, बच्चों शौक भी है, बच्चों गाइड करा के कोई गल नहीं, फिक्र ना करो, बच्चों के उत्ते हाथ रखा के पूरा, जो सा प्लेयर ने बच्चे साढ़े अच शौक इन्ना खेल का, पर थोड़ा जहा मैं समझना शायद साढ़े को कमी पेशी हो, सारा सिस्टम ठीक है। काफी वांझे ने टीचर तो गवर्नमेंट एडेड स्कूल, बारे की उपराला रहेगा सारा एजुकेशन सिस्टम बड़ा
ਬੜਾ ਇੱਕ ਸਾਡਾ ਇੱਕ ਬੜਾ ਵੱਡਾ ਅਤੇ ਅਹਿਮ ਜਿਹੜਾ ਡਿਪਾਰਟਮੈਂਟ ਹੈ ਐਜੂਕੇਸ਼ਨ ਦਾ, ਇਹਦੇ ਨਾਲ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਜੁੜਿਆ, ਚਾਹੇ ਉਹ ਗੇਮਾਂ ਚਾਹੇ ਉਹ ਐਜੂਕੇਸ਼ਨ ਆ। ਜਿੰਨਾ ਚਿਰ ਐਜੂਕੇਸ਼ਨ ਨਹੀਂ ਉਹਨਾਂ ਚਿਰ ਮੈਂ ਸਾਡਾ ਸਮਾਜ ਜਿਹੜਾ ਤਰੱਕੀ ਨਹੀਂ ਕਰ ਸਕਦਾ, ਸਾਡਾ ਦੇਸ਼। ਮੰਤਰੀ ਸਾਹਿਬ, ਇੱਕ ਚੀਜ਼ ਹੈ ਵੀ ਲੰਬੇ ਸਮੇਂ ਤੋਂ ਜਿਹੜੇ ਟੀਚਰ ਸਕੂਲ ਛੱਡ ਕੇ ਪ੍ਰੋਟੈਸਟ ਕਰਨ ਲੱਗੇ ਹੋਏ ਨੇ, ਇਹਦੇ ਬਾਰੇ ਕੀ ਉਪਰਾਲਾ ਹੋਊਗਾ ਉਹਨਾਂ ਸਕੂਲਾਂ ਤੱਕ ਲੈ ਕੇ ਆਉਣ ਦਾ? ਮੈਂ ਤਾਂ ਅੱਜ ਦੱਸਿਆ ਨਾ, ਅੱਜ ਸਾਡੀ ਮੀਟਿੰਗ ਹੈ, ਸੀਐਮ ਲੈਵਲ ਤੇ ਮੀਟਿੰਗ ਆ, ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ। ਅਜੇ ਟਾਈਮ ਤੇ ਮੇਰਾ ਨੰਬਰ, ਮੇਰਾ ਕੁਐਸਚਨ ਹੁਣ ਦੱਸੋ ਤੁਸੀਂ, ਮੈਨੂੰ ਸਬਜੈਕਟ ਆਪਸ਼ਨਲ ਕਰ ਦਿੱਤਾ ਗਿਆ ਜੀ, ਜਦ ਕਿ ਕੈਪਟਨ ਸਾਹਿਬ ਕਹਿ ਰਹੇ ਆ ਕਿ ਪਹਿਲੀ ਕਲਾਸ ਤੋਂ ਆਪਾਂ ਸਪੋਰਟਸ ਨੂੰ, ਤੁਸੀਂ ਵੀ ਕਹਿ ਰਹੇ ਹੋ ਸਪੋਰਟਸ ਨੂੰ ਮੋਟੀਵੇਟ ਕਰਨਾ, ਮੇਰਾ ਵੀ ਇਹੀ ਸਵਾਲ ਹੈ, ਨੌਵੀਂ ਚੋਂ ਆਪਸ਼ਨਲ ਕਰਦਾ ਗਿਆ, ਨੌਵੀਂ ਦਸਵੀਂ ਦਾ ਇਹ ਸਬਜੈਕਟ ਆਪਸ਼ਨਲ ਹੋ ਗਿਆ ਜੀ, ਉਹ ਸੀਬੀਐਸਈ ਦੇ ਕੋਲ ਹੈ, ਮੇਰਾ ਤਾਂ ਸਭ ਤੋਂ ਥੱਲੇ ਹੈ। ਹਮਾਰੇ ਵਿੱਚ ਸ਼੍ਰੀ ਜਸਟਿਸ ਦਾ ਹੈਗਾ, ਉਹਦੇ ਪੈਟਰਨ ਤੇ ਕੀਤਾ, ਉਹਦੇ ਪੈਟਰਨ ਤੇ ਕੀਤਾ ਜੀ, ਸੋ ਫਿਕਰ ਨਾ ਕਰੋ ਜੀ, ਅਗਰ ਕਮੀ ਪੇਸ਼ੀ ਆ ਗਈ ਥੋੜੇ ਦਿਨ ਹੋਏ ਨੇ, ਮੈਂ ਸਟੱਡੀ ਕਰ ਰਿਹਾ ਸਾਰੀ, ਲਿਮਿਟਡ ਕੁਐਸਚਨ ਕਰੋ, ਜਨਰਲ ਕੁਐਸਚਨ, ਤੁਸੀਂ ਫਿਕਰ ਨਾ ਕਰੋ, ਤੁਸੀਂ ਅਗਲੇ 6 ਮਹੀਨਿਆਂ ਚ ਤੁਸੀਂ ਆਹ ਵੇਖੋਗੇ ਕੋਈ ਬਦਲਾਅ ਆਇਆ ਕਿ ਨਹੀਂ ਆਇਆ ਇਸ ਡਿਪਾਰਟਮੈਂਟ ਚ। ਸੋ ਸੀਐਮ ਸਾਹਿਬ ਦੀ ਯੋਗ ਅਗਵਾਈ ਚ ਇਹ ਡਿਪਾਰਟਮੈਂਟ ਐਜੂਕੇਸ਼ਨ ਦਾ ਕੋਈ ਸ਼ੱਕ ਨਹੀਂ, ਇਹਦੇ ਚ ਕੋਈ ਸ਼ੱਕ ਨਹੀਂ, ਕਈ ਕਮੀ ਪੇਸ਼ੀ ਹੈਗੀਆਂ ਨੇ, ਸਾਰਾ ਸਿਸਟਮ ਅਸੀਂ ਐਜੂਕੇਸ਼ਨ ਦਾ ਠੀਕ ਕਰਨੀਆਂ, ਅਸੀਂ ਐਜੂਕੇਸ਼ਨ ਵੀ ਠੀਕ ਕਰਨੀਆਂ, ਅਸੀਂ ਗੇਮਾਂ ਵੀ ਠੀਕ ਕਰਨੀਆਂ ਨੇ, ਸਾਰਾ ਸਿਸਟਮ। ਪ੍ਰਾਈਵੇਟ ਸਕੂਲ ਦੇ ਵਿੱਚ ਫੀਸ ਰੈਗੂਲੇਟਰੀ ਹਾਕੀ ਇੰਡੀਆ ਤੋਂ ਨਹੀਂ ਹੈ, ਕੋਈ ਜਗ੍ਹਾ ਤੋਂ ਉਪਰਾਲਾ ਕੀਤਾ ਜਾਏਗਾ ਕਿ ਅੱਗੇ ਸਾਰਾ ਕੁਝ। ਮੈਂ ਦੇਖੋ, ਮੈਂ ਅੱਜ ਕੈਨੇਡਾ ਲੌਸ ਕਰਕੇ ਆਇਆ, ਮਿਸਟਰ ਜਗਦੀਸ਼ ਰਾਜਾ ਜੀ, MLA ਬਾਬਾ ਹੈਂਦਰੀ ਜੀ, ਪਰਮਜੀਤ ਸਿੰਘ ਜੀ, ਸਾਡੇ DPI ਪੰਜਾਬ, ਡਿਪਟੀ ਡਾਇਰੈਕਟਰ ਜਸਪਾਲ ਸਿੰਘ ਜੀ, ਸਾਰੇ ਹੀ ਪ੍ਰਿੰਸੀਪਲ ਸਾਹਿਬਾਨ, ਜਲੰਧਰ ਡਿਵੀਜ਼ਨ ਦੇ ਸਾਡੇ SDF ਸਾਹਿਬ, ਆਫੀਸਰ, ਸਟਾਫ ਦੇ ਮੈਂਬਰ, ਸਾਡੀਆਂ ਬਾਹਰਲੀਆਂ ਸਟੇਟਾਂ ਚੋਂ ਆਏ ਹੋਏ ਕੋਚਿਸ, ਸਟੂਡੈਂਟ, ਸਾਰੇ ਸਕੂਲਾਂ ਦੇ ਪੰਜਾਬ ਦੇ ਸਟੂਡੈਂਟ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਕੂਲ ਸਿੱਖਿਆ ਵਿਭਾਗ ਵੱਲੋਂ ਆਪਣੀਆਂ ਗ੍ਰੇਡ ਦੀਆਂ ਗੇਮਾਂ ਜਿਹੜੀਆਂ ਇੱਥੇ ਕਰਵਾਈਆਂ ਜਾ ਰਹੀਆਂ ਨੇ। ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਪਲੇਅਰ ਬਾਹਰ ਦੀਆਂ ਸਟੇਟਾਂ ਤੋਂ ਆਏ ਨੇ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਵੈਲਕਮ ਕਰਦਾ। ਸੋਚਦੇ ਨਾਲ ਨਾਲ ਮੈਂ ਅੱਜ ਦੇ ਫੰਕਸ਼ਨ ਦੀ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ। ਕੁਆਲਿਟੀ ਐਜੂਕੇਸ਼ਨ ਦੇ ਨਾਲ ਨਾਲ ਚੰਗੀਆਂ ਗੇਮਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਮੈਂ ਹੁਣੇ ਜਿਸ ਵੇਲੇ ਆਇਆ ਸੀ, ਉੱਥੇ ਮੈਚ ਚੱਲ ਰਿਹਾ ਸੀ, ਸਾਡੇ ਪੰਜਾਬ ਦੀ ਟੀਮ ਵਰਸਸ ਦਿੱਲੀ ਦੀ ਟੀਮ ਆਪਣਾ ਪ੍ਰਦਰਸ਼ਨ ਕਰ ਰਹੀਆਂ ਸਨ। ਸੋ ਬੱਚਿਆਂ ਚ ਇੰਨਾ ਉਤਸ਼ਾਹ ਸੀਗਾ, ਜਿਸ ਤਰ੍ਹਾਂ ਸਾਡੇ ਪਲੇਅਰ ਖੇਡ ਰਹੇ ਸੀ, ਮੈਂ ਵੇਖ ਰਿਹਾ ਸੀ ਕਿ ਬੱਚਿਆਂ ਦੇ ਮਨ ਚ ਖੇਡਾਂ ਪ੍ਰਤੀ ਕਿੰਨੀ ਭਾਵਨਾ ਹੈ। ਸੋ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸਾਡੇ ਪੰਜਾਬ ਦੀ ਟੀਮ ਜਿਹੜੀ ਹੈ ਉਸ ਵੇਲੇ ਲਾਂਚ ਹੋ ਰਿਹਾ ਸੀ ਕਿ 3-0 ਨਾਲ ਲੱਗੀ ਹੈ। ਸੋ ਮੈਂ ਪੁੱਛ ਰਿਹਾ ਸੀ DPI ਸਾਹਿਬ ਨੂੰ ਕਿ ਲੜਕੀਆਂ ਦਾ ਵੀ ਟੂਰਨਾਮੈਂਟ ਨਾਲ ਹੀ ਹੋ ਰਿਹਾ, ਸੋ ਲੜਕੀਆਂ ਦੀ ਕਿਹੜੀ ਟੀਮ ਜਿਹੜੀ ਹੈ ਉਹ ਟੋਪਰ ਰਹੀ ਹੈ। ਸੋ ਮੈਨੂੰ ਇਹਨਾਂ ਦੱਸਿਆ ਡਿਪਟੀ ਡਾਇਰੈਕਟਰ ਸਾਹਿਬ ਨੇ ਕਿ ਸਾਡੀਆਂ ਲੜਕੀਆਂ ਪੰਜਾਬ ਦੀਆਂ ਜਿਹੜੀਆਂ ਨੇ, ਸਾਡੀ ਪੰਜਾਬ ਦੀ ਟੀਮ ਲੜਕੀਆਂ ਦੀ ਉਹ ਵੀ ਟੋਪਰ ਰਹੀ ਹੈ। ਸੋ ਮੈਂ ਸਮਝਦਾ, ਮੈਂ ਜਿੱਥੇ ਆਪਣੀ ਪੰਜਾਬ ਸਟੇਟ ਨੂੰ, ਸਾਡੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਇਸ ਗੱਲ ਦੀ ਮੁਬਾਰਕਾਂ ਦਿੰਦਾ, ਉੱਥੇ ਮੈਂ ਜਿਹੜੀਆਂ ਸਾਡੀਆਂ ਬਾਹਰ ਦੀਆਂ ਸਟੇਟਾਂ ਚੋਂ ਸਾਡੇ ਪਲੇਅਰ ਆਏ ਨੇ, ਟੀਮਾਂ ਆਈਆਂ ਨੇ, ਮੈਂ ਉਹਨਾਂ ਨੂੰ ਮੁਬਾਰਕਾਂ ਦਿੰਦਾ
ਕਿਉਂਕਿ ਟੀਮਾਂ ਜਿਹੜੀਆਂ ਉਹ ਖੇਡਦੀਆਂ ਨੇ ਕੋਈ ਵੀ ਪਿੱਛੇ ਨਹੀਂ ਰਹਿੰਦੀਆਂ ਜੋਰ ਸਾਰੀਆਂ ਟੀਮਾਂ ਲਾਉਂਦੀਆਂ ਨੇ ਔਰ ਜਿੱਤ ਨੂੰ ਜਿਹੜੀ ਬਦਲਾਅ ਹੁੰਦਾ ਉਹ ਗੋਲ ਨਾਲ ਹੁੰਦਾ ਹੈ ਜਿਹੜੀ ਟੀਮ ਗੋਲ ਕਰ ਜਾਂਦੀ ਹੈ ਉਹ ਟੀਮ ਜਿੱਤ ਜਾਂਦੀ ਹੈ ਸੋ ਜੋਰ ਕੋਈ ਟੀਮ ਘੱਟ ਨਹੀਂ ਲਾਉਂਦੀ ਸੋ ਜਿਹੜੀਆਂ ਪਿੱਛੇ ਵੀ ਟੀਮਾਂ ਰਹਿ ਗਈਆਂ ਨੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਉਹ ਹੋਰ ਮਿਹਨਤ ਕਰਨਗੀਆਂ ਉਹ ਵੀ ਅਗਲੇ ਕਿਤੇ ਕਿਤੇ ਸਾਡੇ ਐਜੂਕੇਸ਼ਨ ਦੇ ਸਾਡੀਆਂ ਗੇਮਾਂ ਹੋਣਗੀਆਂ ਉੱਥੇ ਉਹ ਵੀ ਗੇਮਾਂ ਜਿਹੜੀਆਂ ਉਹ ਵੀ ਜਿਹੜੀਆਂ ਟੀਮਾਂ ਉਹ ਵੀ ਟੋਕਰ ਤੇ ਜਾਣਗੀਆਂ ਇਹ ਮੈਨੂੰ ਆਸ ਹੈ ਸੋ ਮੈਂ ਸੀਐਮ ਸਾਹਿਬ ਦਾ ਕੈਪਟਨ ਅਮਰਿੰਦਰ ਸਿੰਘ ਜੀ ਦਾ ਧੰਨਵਾਦ ਇਸ ਕਰਕੇ ਕਰਦਾ ਕਿ ਉਹਨਾਂ ਦੇ ਮਨ ਚ ਐਜੂਕੇਸ਼ਨ ਪ੍ਰਤੀ ਬੜੀ ਵਧੀ ਤੇ ਬੜੀ ਚੰਗੀ ਉਹਨਾਂ ਦੀ ਸੋਚ ਹੈ ਸੋ ਮੈਨੂੰ ਜਿਸ ਦਿਨ ਮੈਂ ਸਹੁੰ ਚੁੱਕੀ ਸੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਉਸ ਵੇਲੇ ਬੁਲਾ ਕੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਐਜੂਕੇਸ਼ਨ ਚ ਪੰਜਾਬ ਦਾ ਸੁਧਾਰ ਕਰਨਾ ਅਸੀਂ ਐਜੂਕੇਸ਼ਨ ਜਿਹੜੀ ਕੁਆਲਿਟੀ ਐਜੂਕੇਸ਼ਨ ਬੱਚਿਆਂ ਨੂੰ ਦੇਣੀ ਹੈ ਆਪਣੇ ਸਕੂਲਾਂ ਚ ਸੋ ਇੱਕ ਗੱਲ ਮੈਂ ਆਪਣੇ ਟੀਚਰ ਸਮਾਨ ਨਾਲ ਕਰਨੀ ਚਾਹੁੰਦਾ ਆਪਣੇ ਡਿਪਾਰਟਮੈਂਟ ਨੂੰ ਸੋ ਸਾਡੇ ਪੰਜਾਬ ਸਾਡੇ ਟੀਚਰਾਂ ਦੀ ਬਹੁਤ ਵੱਡੀ ਤਾਦਾਦ ਹੈ ਲੱਖ ਤੋਂ ਉੱਪਰ ਸਾਡੇ ਪੰਜਾਬ ਚ ਸਾਡੇ ਟੀਚਰ ਨੇ ਜਿਹੜੇ ਸਾਡੇ ਸਰਕਾਰੀ ਸਕੂਲਾਂ ਚ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਸੋ ਮੈਂ ਰਿਕੁਐਸਟ ਕਰੂੰਗਾ ਸਾਰੇ ਟੀਚਰ ਸਮਾਨ ਨੂੰ ਸਾਡੇ ਮੋਢਿਆਂ ਤੇ ਬੜਾ ਵੱਡਾ ਭਾਰ ਆ ਬੜਾ ਇੱਕ ਅਹਿਮ ਜਿਹਾ ਡਿਪਾਰਟਮੈਂਟ ਹੈ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਇਸ ਡਿਪਾਰਟਮੈਂਟ ਨਾਲ ਜੁੜਿਆ ਜਿੰਨਾ ਚਿਰ ਇਹਨਾਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਨਹੀਂ ਓਨਾ ਚਿਰ ਮੈਂ ਸਮਝਣਾ ਇਹਨਾਂ ਬੱਚਿਆਂ ਦਾ ਫਿਊਚਰ ਜਿਹੜਾ ਉਹ ਹੁੰਦਾ ਸਮਾਜ ਸਮਾਜ ਲੋੜ ਹੈ ਕੁਆਲਿਟੀ ਐਜੂਕੇਸ਼ਨ ਦੀ ਸੋ ਮੈਂ ਸਮਝਣਾ ਜਿੰਨੀ ਜ਼ਿੰਮੇਵਾਰੀ ਸਾਡੇ ਟੀਚਰ ਸਮਾਜ ਦੇ ਮੋਢਿਆਂ ਤੇ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਮਿਹਨਤ ਤੇ ਇਮਾਨਦਾਰੀ ਨਾਲ ਸਾਰੇ ਨੂੰ ਨਿਭਾਉਣੀ ਚਾਹੀਦੀ ਹੈ ਸੋ ਜਦੋਂ ਤੱਕ ਡਿਪਾਰਟਮੈਂਟ ਦਾ ਸਵਾਲ ਹੈ ਚਾਹੇ ਉਹ ਮੈਂ ਚਾਹੇ ਸਾਡੇ ਅਫਸਰ ਸਮਾਨ ਨੇ ਸਾਡਾ ਸਾਰਿਆਂ ਦਾ ਫਰਜ ਬਣਦਾ ਕਿ ਅਸੀਂ ਇਮਾਨਦਾਰੀ ਨਾਲ ਲੋਕ ਬੜਾ ਅਹਿਮ ਨੇ ਸਾਡਾ ਐਜੂਕੇਸ਼ਨ ਦਾ ਡਿਪਾਰਟਮੈਂਟ ਆ ਸਾਡੇ ਬੱਚਿਆਂ ਦਾ ਭਵਿੱਖ ਨਾਲ ਜੁੜਿਆ ਸਾਨੂੰ ਵੀ ਇਮਾਨਦਾਰੀ ਨਾਲ ਜਿਹੜੇ ਅਸੀਂ ਸਟੇਜਾਂ ਦੇ ਲੀਡਰ ਸਮਾਨ ਬੋਲਦੇ ਹਾਂ ਸਾਡਾ ਫਰਜ ਬਣਦਾ ਅਸੀਂ ਇਮਾਨਦਾਰੀ ਨਾਲ ਸੇਵਾ ਕਰੀਏ ਇਹ ਸਭ ਤੋਂ ਵੱਡਾ ਤੇ ਸੇਵਾ ਵਾਲਾ ਮਿਹਨਤ ਸੋ ਮੈਨੂੰ ਪੂਰੀ ਆਸ ਹੈ ਇਹ ਸਾਡੇ ਟੀਚਰ ਸਮਾਨ ਇਹ ਸੇਵਾ ਕਰਨਗੇ ਇਮਾਨਦਾਰੀ ਨਾਲ ਕਰਨਗੇ ਸਾਡੇ ਪੰਜਾਬ ਦੇ ਬੱਚੇ ਜਿਹੜੇ ਨੇ ਉਹ ਚਾਹੇ ਉਹ ਗੇਮਾਂ ਚਾਹੇ ਉਹ ਸਾਡੀ ਐਜੂਕੇਸ਼ਨ ਹੈ ਉਹਦੇ ਚ ਅੱਗੇ ਜਾਣਗੇ ਇਹ ਜਿਹੜੇ ਸਾਡੇ ਪਲੇਅਰ ਸਮਾਨ ਬੈਠੇ ਨੇ ਇਹ ਸਾਡੇ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆਉਣਗੇ ਸਾਨੂੰ ਇਹਨਾਂ ਬੱਚਿਆਂ ਦੇ ਵੀ ਆਪਣਿਆਂ ਦੇ ਬੜਾ ਮਾਣ ਹੈ ਸਾਨੂੰ ਇਹ ਪਲੈਟ ਵਾਲੇ ਸਵਾਲ ਕਰ ਰਹੇ ਸੀ ਮੇਰੇ ਭਰਾ ਸੋ ਮੈਂ ਇਹਨਾਂ ਨੂੰ ਰਿਕੁਐਸਟ ਕਰੂੰਗਾ ਸਮਾਜ ਚ ਪ੍ਰੈਸ ਦਾ ਵੀ ਬੜਾ ਵੱਡਾ ਰੋਲ ਹੈ ਸੋ ਜਿੱਥੇ ਪੋਲੀਟੀਸ਼ੀਅਨਾਂ ਦਾ ਰੋਲ ਹੈ ਉੱਥੇ ਮੀਡੀਆ ਦਾ ਵੀ ਬੜਾ ਵੱਡਾ ਰੋਲ ਹੈ ਅੱਜ ਸਾਡੀ ਭੈਣ ਖੜੀ ਹੈ ਇਹ ਮੇਰੇ ਤੋਂ ਕੁਐਸਚਨ ਪੁੱਛ ਰਹੀ ਸੀ ਕਿ ਤੁਸੀਂ ਮੈਚ ਜਿਹੜਾ ਉਹ ਵਿਖੇ ਛੁਡਾ ਦਿੱਤਾ ਹੈ ਸੋ ਮੈਂ ਇਹਨਾਂ ਨੂੰ ਕਿਹਾ ਸੀ ਸਾਹਮਣੇ ਖੜੇ ਦੇ ਮੈਡਮ ਕਈ ਵਾਰ ਡਿਪਾਰਟਮੈਂਟ ਦੀਆਂ ਕਈ ਮਜ਼ਬੂਰੀਆਂ ਹੋ ਜਾਂਦੀਆਂ ਨੇ ਸੋ ਕਈ ਵਾਰ ਸਿਸਟਮ ਨੂੰ ਥੋੜ੍ਹਾ ਬਹੁਤਾ ਬਦਲਣਾ ਵੀ ਪੈਂਦਾ ਸੋ ਮੈਂ ਜਾਣਾ ਸੀਗਾ ਮੈਡਮ ਸੀਐਮ ਸਾਹਿਬ ਦੀ 3 ਵਜੇ ਸਾਡੇ ਜਿਹੜੇ ਪੰਜਾਬ ਦੇ ਟੀਚਰ ਸਮਾਜ ਨੇ ਉਹਨਾਂ ਦੀ ਜੂਨੀਅਰ ਨਾਲ ਮੀਟਿੰਗ ਹੈ ਜਿੱਥੋਂ ਪਿੱਛੋਂ 27 ਤਰੀਕ ਦਾ ਟਾਈਮ ਉਹਨਾਂ ਨੂੰ ਦਿੱਤਾ ਸੀ ਵਿਚਾਰੇ ਬੜਾ ਵੱਡਾ ਧਰਨਾ ਸੀ ਮੈਡਮ ਸੋ ਅੱਜ ਸਾਡੀ ਮੀਟਿੰਗ ਹੈ ਜੂਨੀਅਰ ਨਾਲ ਇਹਨਾਂ ਨੂੰ ਜੂਨੀਅਰ ਨਾਲ ਸੋ ਮੈਂ ਵੀ 2:30 ਵਜੇ ਉੱਥੇ ਪਹੁੰਚਣਾ ਇਸ ਕਰਕੇ ਮੈਂ ਅੱਜ ਕੱਲ੍ਹ ਦੀ ਮਾਫ਼ੀ ਵੀ ਮੰਗਣਾ ਸੌਰੀ ਫੀਲ ਕਰਦਾ ਕਿ ਮੈਚ ਜਿਹੜਾ ਥੋੜ੍ਹਾ ਜਿਹਾ ਰੁਕਣਾ ਪਿਆ ਸੋ ਇਸ ਗੱਲ ਦੀ ਮੈਂ ਸੌਰੀ ਵੀ ਫੀਲ ਕਰਦਾ ਤੁਸੀਂ ਮੈਨੂੰ ਪੁੱਛਿਆ ਸੋ ਫਿਰ ਇੱਕ ਵਾਰ ਖਾਸ ਕਰਕੇ ਜਿਹੜੀਆਂ ਸਾਡੀਆਂ ਟੀਮਾਂ ਬਾਹਰ ਆਈਆਂ ਨੇ ਕਿਉਂਕਿ ਸਾਡਾ ਸਾਰਿਆਂ ਦਾ ਦੇਸ਼ ਇੱਕ ਹੈ ਅਸੀਂ ਪਹਿਲਾਂ ਹਿੰਦੁਸਤਾਨੀ ਹੈ ਫਿਰ ਸਾਡੀਆਂ ਸਟੇਟਾਂ ਨੇ ਸੋ ਇਹ ਵੀ ਸਾਡੇ ਆਪਣੇ ਬੱਚੇ ਨੇ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਆਏ ਨੇ ਜਿਹੜੇ ਕੋਚ ਬਾਹਰ ਆਏ ਨੇ ਜਿਹੜੇ ਇਹਨਾਂ ਨਾਲ ਟੀਚਰ ਸਮਾਨ ਆਏ ਨੇ ਮੈਂ ਉਹਨਾਂ ਦਾ ਵੈਲਕਮ ਕਰਨਾ
ਆਪ ਕਰਕੇ ਜਿਹੜੀਆਂ ਟੀਮਾਂ ਟੋਪਰ ਨੇ ਜਿਹੜੇ ਵਿਨਰ ਨੇ ਸਾਡੇ ਟੀਮਾਂ ਸਾਡੀਆਂ ਉਹ ਮੈਨੂੰ ਜੋ ਪਤਾ ਲੱਗਿਆ ਜੋ ਮੈਂ ਵੇਖਿਆ ਸਾਡੇ ਪੰਜਾਬ ਦੀਆਂ ਨੇ ਚਾਹੇ ਉਹ ਲੜਕੀਆਂ ਨੇ ਚਾਹੇ ਸਾਡੇ ਉਹ ਲੜਕੇ ਨੇ ਵੈਸੇ ਵੀ ਤੁਸੀਂ ਵੇਖੋ ਅੱਜ ਹਰ ਫੀਲਡ 'ਚ ਸਾਡੀਆਂ ਲੜਕੀਆਂ ਜਿਹੜੀਆਂ ਅੱਗੇ ਜਾ ਰਹੀਆਂ ਨੇ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਡਿਪਾਰਟਮੈਂਟ ਦੀਆਂ ਦੋਵੇਂ ਟੀਮਾਂ ਜਿਹੜੀਆਂ ਉਹ ਅੱਵਲ ਰਹੀਆਂ ਨੇ ਟੋਪਰ ਰਹੀਆਂ ਨੇ ਸੋ ਮੈਂ ਆਪਣੇ ਡਿਪਾਰਟਮੈਂਟ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਉਹਨਾਂ ਫੌਜੀ ਜਵਾਨ ਨੂੰ ਮੁਬਾਰਕਬਾਦ ਦਿੰਦਾ ਨੇ ਜਿਹਨਾਂ ਨੇ ਮਿਹਨਤ ਕੀਤੀ ਹੈ ਉਹਨਾਂ ਟੀਚਰ ਜਵਾਨ ਨੂੰ ਮੁਬਾਰਕਬਾਦ ਦਿੰਦਾ ਜਿਹਨਾਂ ਨੇ ਮਿਹਨਤ ਕੀਤੀ ਹੈ ਸੋ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਜੈ ਹਿੰਦ ਛੁੱਟੀ ਬਾਕੀ ਪੰਜਾਬ ਆਪਣਾ ਕੰਮ ਕਰਦਾ ਰਹੇਗਾ।